Sozi yanında Mercury. ਅੱਜ 12 ਰਬੀਉਲ ਅਵਲ ਤੇ ਮੇਰਾ ਦਿਲ ਲੱਗਦਾ ਹੈ ਸਰਕਾਰ ਦੀ ਆਮਦ ਦੀ ਇੱਕ ਤੁਕ ਨਾਤ ਸੁਣਵਾਵਾਂ। ਕੱਲ ਨਾਤ ਤਿਆਰ ਕੀਤੀ ਹੈ, ਅੱਜ ਪਹਿਲੇ ਪਹਿਲੇ ਆਪਣੇ ਵਤਨ ਵਾਲਾ ਕੁਛ ਸੁਣਵੈਂਦਾ। ਅਗਰ ਹੱਕ ਬਣੇ ਤਾਂ ਸਾਰੇ ਸਰਕਾਰ ਪਾਕ ਮੁਹੰਮਦ ਮੁਸਤਫਾ ਦੇ ਗੁਲਾਮ ਮੈਂ ਨੌਕਰ ਹੈ ਤਾਂ ਬੋਲਣਾ ਹੱਕ ਹੈ। ਹੇ ਇਜਾਜ਼ਤ ਮੈਂ ਨਾਤ ਸੁਣਵਾਵਾਂ। ਮੈਂ ਹੁਣੇ ਡਿਢ ਘੰਟਾ ਪੜ੍ਹਸਾਂ, ਕੋਈ ਮੈਂ ਕੁਲਾ ਹੀ ਨਹੀਂ ਸਕਦਾ। ਠੀਕ ਹੈ ਬਾਬਾ, ਹਿੱਕਾ ਨਾਤ ਪੜ੍ਹਨੀ ਹੈ, ਹਿੱਕਾ ਨਾਤ। ਸੁਬਹ ਦਾ ਤੁਸਾਂ ਮੈਂ ਸਾਹਿਬ ਸੁਣਨ ਲੱਗੇ ਹੋ ਤੇ ਮੇਰਾ ਦਿਲ ਲੱਗਦਾ ਮੈਂ ਹਿੱਕਾ ਨਾਤ ਚ ਸੁਣਵਾਵਾਂ। ਜਿਹਨਾਂ ਨੂੰ ਮਿੱਠੇ ਮਦਨੀ ਨਾਲ ਮੁਹੱਬਤ ਤੇ ਆਪਣੀ ਮੁਹੱਬਤ ਦੇ ਇਜ਼ਹਾਰ ਕਰੋ, ਇੱਕ ਮਿਲ ਕੇ ਨਾਰਾ ਸੁਣਾਓ, ਮੈਂ ਸੋਹਣੀ ਜਿਹੀ ਨਾਤ ਪੜ੍ਹਾਂ। मैंने उसकी अजमत में क्या भला सुनाना है, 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 मैंने उसकी अजमत में क्या भला सुनाना है। जड़े बैठे हो ना रहे हैदरी ਸਾਰ ਚਾਮਣਾ ਦੇ ਰੱਖਣਾ ਮੇਰੇ ਲਪਾਸੇ ਮਿੱਠੇ ਮਦਨੀ ਦੀ ਅਜ਼ਮਤ ਪਿਆ ਪੜਦਾ, ਮੈਨੇ ਉਸਕੀ ਅਜ਼ਮਤ ਮੇ ਕਿਆ ਭਲਾ ਸੁਣਾਨਾ ਹੈ, ਮੈਨੇ ਉਸਕੀ ਅਜ਼ਮਤ ਮੇ ਕਿਆ ਭਲਾ ਸੁਣਾਨਾ ਹੈ, ਮੈਨੇ ਉਸਕੀ ਅਜ਼ਮਤ ਮੇ ਕਿਆ ਭਲਾ ਸੁਣਾਨਾ ਹੈ, ਮੈਂ ਉਸਕੀ ਅਜ਼ਮਤ ਮੈਂ ਕਿਆ ਭਲਾ ਸੁਣਾਂ ਹੈ, ਜਿਸਕੇ ਪਾਕ ਚਿਹਰੇ ਕਾ ਕਿਬਰੀਆ ਦੀਵਾਨਾ ਹੈ। ਹੱਥ ਆ ਕੇ ਬੋਲਵਾਨਾ ਰਹੇ ਦਰੀ, ਰਾਜ਼ੀ ਬੈਠੇ ਹੋ? ਅੱਛਾ ਮੈਂ ਬਿਸਮਿਲਾ ਕਰਾਂ, ਮੈਂ ਵੱਲ ਪੜ੍ਹੇ ਨਾ, ਮੈਨੇ ਉਸਕੀ ਅਜ਼ਮਤ ਮੈਂ ਕਿਆ ਭਲਾ ਸੁਣਾਨਾ ਹੈ, ਮੈਨੇ ਉਸਕੀ ਅਜ਼ਮਤ ਮੈਂ ਕਿਆ ਭਲਾ ਸੁਣਾਨਾ ਹੈ, ਕਰਕੇ ਜਿਸ ਕੀ ਜ਼ਿਆਰਤ ਤੁਮ ਹਜੀ ਕਲਾਤੇ ਹੋ, ਕਰਕੇ ਜਿਸੇ ਕੀ ਜ਼ਿਆਰਤ ਤੁਮ ਹਜੀ ਕਲਾਤੇ ਹੋ, ਵੋ ਮੇਰੇ ਮੁਹੰਮਦ ਕਾ ਲੋਗ ਘਰ ਪੁਰਾਨਾ ਹੈ। ਆਚਾ ਕਿਨਾਰਾ ਹੈ ਦਰੀ। ਮੈਂ ਇੱਕ ਬਾਰੇ ਹੁਸੈਨ ਨੇ ਵੀ ਕੋਸ਼ਿਸ਼ ਕਰਨ ਦਾ ਕਿਹਾ, ਜ਼ਾਕਰ ਦੀ ਪੜ੍ਹੀ ਹੋਈ 70 ਪੜ੍ਹਦਾ ਨਾ, ਆਪਣੀ ਮਿਹਨਤ ਅਜ਼ਾਦਾਰਾਂ ਤੱਕ ਪਹੁੰਚੇ ਨਾ। ਇਸ ਨਾਤ ਦੇ 5 ਸ਼ੇਰ ਹਨ, ਮੈਂ ਇੱਕ ਸ਼ੇਰ ਪੜ੍ਹਾਂ। ਹੇ ਇਜਾਜ਼ਤ ਮੈਂ ਨੌਕਰੀ ਤਮਾਮ ਕਰਾਂ ਚਾ, ਖਤਮ ਹੈ। ਤੁਸਾਂ ਸੋਚੋ ਰਹਿੰਦੇ ਜ਼ਾਕਿਰ ਮਿੰਬਰ ਛੁੜੇ ਸਰ ਰਹਿੰਦੇ। ਇੱਕ ਬੰਦ ਪੜ੍ਹਦੇ ਹੁੰਦੇ ਹਨ, ਅੱਲਾ ਦਰਜਾਤ ਬੁਲੰਦ ਕਰੇ ਮੇਰੇ ਬਾਬੇ ਜ਼ਵਾਰ ਹੁਸੈਨ ਨੂੰ। ਇੱਕ ਬੰਦ ਪੜ੍ਹਦੇ ਹਨ ਆਪਣੇ ਬਾਬੇ ਜੀ ਦੀ ਯਾਦ ਵਿੱਚ ਇੱਕ ਵਹਿਣ ਸੁਣ ਲੈਂਦਾ। ਬਰਬਾਦ ਥਿਵੇਂ ਤੇਰੀਆਂ ਦਾਦੀਆਂ ਸਾੜੀਆਂ ਗਲੀਆਂ,
ਉਹ ਤੇਰੀਆਂ ਗਲੀਆਂ ਦੇ ਵਿੱਚ ਰੁਲਦੀਆਂ ਰਹੀਆਂ ਗੋਦ ਬਤੋ ਬਤੋ ਲਦੀਆਂ ਫਲੀਆਂ ਵਾਹ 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 ਬਸ ਇਹੋ ਕੋਈ ਤਾਂ ਢੀਲ ਲੱਗਦੀ ਹੈ ਬਾਈ ਮੇਰੇ ਹਿੱਸੇ ਦੀਆਂ ਹੰਝੂ ਆ ਗਈਆਂ ਤੇਰੀਆਂ ਗਲੀਆਂ ਦੇ ਵਿੱਚ ਰੁਲਦੀਆਂ ਰਹੀਆਂ ਗੋਦ ਬਤੋ ਬਤੂ ਲੰਦੀਆ ਫਲੀਆਂ ਅੱਛਾ ਵਾ ਤੱਕ ਬਾਬਾ ਨੌਕਰ ਤੁਸੀਂ ਬਜ਼ੁਰਗ ਹੋ ਤੁਹਾਡੇ ਹੁਕਮ ਦੀ ਤਾਮੀਲ ਓ ਸ਼ਾਮ ਨਗਰ ਆ ਬਰਬਾਦ ਥੀਵੇ ਤੇਰੀਆਂ ਡਾਡੀਆਂ ਸੋੜੀਆਂ ਗਲੀਆਂ ਓ ਤੇਰੀਆਂ ਗਲੀਆਂ ਦੇ ਵਿੱਚ ਰੁਲਦੀਆਂ ਰਹੀਆਂ ਗੋਦ ਬਤੂ ਬਤੂ ਲਦੀਆਂ ਫਲੀਆਂ ਜੀ ਬਾਬਾ ਨੌਕਰ ਜਵਾਂ ਮੈਂ ਥੱਕਦਾ ਪਿਆ ਨੌਕਰਾਂ ਨੌਕਰਾਂ ਮੌਲਾ ਪੁਰਸ਼ ਕਬੂਲ ਕਰੇ ਤੇਰੀਆਂ ਗਲੀਆਂ ਦੇ ਵਿੱਚ ਰੁਲਦੀਆਂ ਰਹੀਆਂ ਗੋਦ ਬਤੂ ਬਤੂ ਲਦੀਆਂ ਫਲੀਆਂ ਜਿਨ੍ਹਾਂ ਨੂੰ ਪਰਦੇ ਨਾਲ ਅਕੀਦਤ ਮੁਹੱਬਤ ਸਰ ਚਵਾਏ ਸੈਣੀ ਕੋ ਰਾਤੀ ਜ਼ੁਲਮ ਦੀਆਂ ਢਲੀਆਂ ਉਹ ਦਰਬਾਰ ਯਜ਼ੀਦ ਦੇ ਵੇਦਾ ਤੋੜੀਆਂ ਫਜਰ ਦਿਆ ਬਾ ਪੱਥਰਾਂ 'ਚ ਤਾਂ ਨਹੀਂ ਖੜਾ ਪੜਦਾ ਹੈ ਤਾਂ ਆਵੇ ਨਾ ਜੀ ਕਰਾਂ ਖੜਵੇ ਰੋਵਣ ਦੇ ਨੌਕਰਾਂ ਬਿਸਮਿਲਾ ਕਰਾਂ ਬਿਸਮਿਲਾ ਕਰਾ ਦਾ ਪਿਆ ਸ਼ਾਮ ਨਗਰ ਬਰਬਾਦ ਥੀਵੇ ਤੇ ਤੇਰੀਆਂ ਡਾਢੀਆਂ ਸੋੜੀਆਂ ਗਲੀਆਂ ਉਹ ਤੇਰੀਆਂ ਗਲੀਆਂ ਦੇ ਵਿੱਚ ਰੁਲਦੀਆਂ ਰਹੀਆਂ ਇਹ ਨਗੋਦ ਬਤੂ ਬਤੂ ਲਦਿਆ ਫਲੀਏ ਵਾਹ ਵਾਹ ਅੱਛਾ ਬਿਸਮਿਲਾ ਕਰ ਟੁਰਦੇ ਟੁਰਦੇ ਮੇਰੀਆਂ ਸੈਣੀ ਕੋ ਹੈ ਰਾਤੀ ਜ਼ੁਲਮ ਦੀਆਂ ਢਲੀਆਂ ਦਰਬਾਰ ਯਜ਼ੀਦ ਦੇ ਵੇਦਾ ਤੋੜੀ ਫਜਰ ਦਿਆ ਬਾ ਬਾ ਅੱਛਾ ਇੱਕ ਮੈਂ ਵੀ ਪੜਦਾ ਬਜ਼ੁਰਗਾਂ ਸੁਣਾਓ ਸੀ ਜਵਾਨਾਂ ਨੂੰ ਸੁਣਾਓ ਸੀ ਨੌਕਰਾਂ ਸਰ ਚਵਾਏ ਤੇਰੀ ਖੈ ਮੇਰੇ ਲਪਾਸ ਉਹ ਰੋਮਣ ਵਾਲਿਓ ਹਿੰਦਾ ਦੀ ਕਨੀ ਸਰ ਸੰਗ ਤੇ ਸਵਾਰ ਜਨੇਜ਼ ਕੈਦੀ ਪਰਦੇਦਾਰਾਂ ਦੋ ਠੈਜ਼ ਹਿੰਦਾ ਦੀ ਕਨੀ ਹਿੰਦਾ ਦੇ ਸਾਹਮਣੇ ਆਈ ਹੈ ਹਿੰਦਾ ਦੀ ਆਵਾਜ਼ ਇਹ ਰੋਂਦੀ ਕਿਉਂ ਹੈ ਆਦਿ ਕੋਈ ਮਦੀਨੇ ਦੇ ਵਸਦੇ ਕੈਦੀ ਜਿਹੜੇ ਤੇਰੇ ਨਾਂ ਤੋਂ ਅੱਗ ਜਿਹੜੇ ਤੈਨੂੰ ਵੱਲ ਵੱਲ ਯਾਦ ਕਰੇ ਨੇ ਜਿੱਦਾਂ ਹਿੰਦਾ ਦੀ ਕਨੀ ਬਈ ਫਿਆਜ਼ ਆ ਗੱਲ ਕੀਤੀ ਹੈ ਹਿੰਦਾ ਤੜਫੀਏ ਆਪਣੀ ਬਹਾਨੀ ਦੇ ਗੱਲ ਚ ਬਹੀ ਪਈ ਹੈ ਤਈ ਤਾਂ ਹਿੰਦਾ ਦਮੇਲ ਪਿਆ ਸੁਣਵੇ ਨਾ ਓ ਆਖਿਆ ਹਿੰਦਾ ਆਇਆ ਬਾਨੀ ਕੋ ਮੈਂ ਕੋ ਲਾਈ ਜਗਰੀ ਚੂਆ ਆਇਓ ਬਾਜੋ ਹੁਸੈਨ ਤੇ ਆਲੀਆ ਦੇਵਾ ਮੈਦਾ ਕੋਈ ਮਦੀਏ ਨੇ ਸੁਆ ਜ਼ਾਕਰੀ ਨੌਕਰਾਂ ਨੌਕਰਾਂ ਆਇਓ ਬਾਜੂ ਹੁਸੈਨ ਤੇ ਬੀਬੀ ਆਲੀਆ ਦੇਵਾ ਮੈਦਾ ਕੋਈ ਨੇ ਮਦੀਏ ਮਦੀਏ ਅੱਠ ਕੇਸ ਆਖਰੀ ਲੈਨ ਓ ਕਸਮ ਖੁਦਾ ਦੀ ਕੁਰਬਾਨ ਥੀਵੇ ਕਿਵੇਂ ਆਈਓ ਸੀ ਬੀਬੀ ਹੈ ਨ ਪੰਦਾ ਹਜ਼ਾਰਾ ਕੁਆਂ ਓਏ ਸ਼ਾਮ ਦਾ ਬਜ਼ਾਰੇ ਓ ਅਲੀ ਦੀ
ਕਬਰ ਦਾ ਦਾਰ ਧੀਏ ਇਹ ਸ਼ਰਾਬੀਆਂ ਦਾ ਮਜਮਏ ਉਹਦੀ ਮਾਂ ਦਾ ਜਨਾਜ਼ਾ ਧਰਾ ਦਿਲ ਚ ਆਦੇਹੀਂ ਦਾ ਬਹਿਨ ਉਜੜ ਗਈ ਏ ਉਹ ਬਾਜ਼ਾਰ ਚਲੀ ਦੀਦੀ ਇਹੀ ਵਧੀਏ ਅਲਾਲਾ ਮਤੁਲਾ